ਹਰਪ੍ਰੀਤ ਸਿੰਘ ਸ਼ੋਅ ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਕਰਦਾ ਹਾਂ ਹਾਰਦਿਕ ਸਵਾਗਤ। ਜਿਸ ਤਰ੍ਹਾਂ ਸਾਨੂੰ ਸਭ ਨੂੰ ਹੀ ਪਤਾ ਹੈ ਕਿ 9 ਮਈ ਨੂੰ BC ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਉਸ ਨੂੰ ਮੁੱਖ ਰੱਖ ਕੇ ਅਸੀਂ ਵੱਖਰੇ ਵੱਖਰੇ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਲਿਆ ਕੇ ਤੁਹਾਡੇ ਨਾਲ ਉਹਨਾਂ ਦਾ ਤਾਰਫ ਕਰਾ ਰਹੇ ਹਾਂ। ਅੱਜ ਸਰੀ ਪੈਨੋਰਮਾ ਤੋਂ ਪੁਨੀਤ ਸੰਧਰ ਜਿਹੜੇ ਕਿ ਲਿਬਰਲ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨਾਲ ਹੋਏਗੀ ਗੱਲਬਾਤ। ਆਓ ਜਾਣਕਾਰੀ ਲੈਂਦੇ ਹਾਂ ਇਹਨਾਂ ਦਾ ਪਿਛੋਕੜ ਕੀ ਹੈ ਤੇ ਖਾਸ ਤੌਰ ਦੇ ਉੱਤੇ ਇਹ ਜਿਹੜਾ ਪੋਲੀਟਿਕਸ ਵਿੱਚ ਆਏ ਨੇ, ਕਿਹੜੇ ਇਹਨਾਂ ਦੇ ਕੋਲ ਮੁੱਦੇ ਨੇ ਜਿਨ੍ਹਾਂ ਨੂੰ ਇਹ ਸਾਹਮਣੇ ਲਿਆਉਣਾ ਚਾਹੁੰਦੇ ਨੇ। ਸਵਾਗਤ ਕਰਦੇ ਹਾਂ ਪੁਨੀਤ ਸੰਧਰ ਦਾ। ਵੈਲਕਮ ਟੂ ਦ ਪ੍ਰੋਗਰਾਮ। ਥੈਂਕ ਯੂ ਹਰਪ੍ਰੀਤ ਜੀ। ਸਤਿ ਸ਼੍ਰੀ ਅਕਾਲ। ਵੈਲਕਮ। ਸਤਿ ਸ਼੍ਰੀ ਅਕਾਲ। ਸੋ ਸਭ ਤੋਂ ਪਹਿਲਾਂ ਤਾਂ ਜੀ ਮੁਬਾਰਕਾਂ, ਤੁਸੀਂ ਸਰੀ ਪੈਨੋਰਮਾ ਤੋਂ ਜੋ ਹੈ ਲਿਬਰਲ ਪਾਰਟੀ ਦੇ ਉਮੀਦਵਾਰ ਘੋਸ਼ਿਤ ਕੀਤੇ ਗਏ ਹੋ। ਸੋ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ ਕਿ ਤੁਸੀਂ ਕਦੋਂ ਕੈਨੇਡਾ ਆਏਗੇ ਹੋ ਤੇ ਪ੍ਰੋਫੈਸ਼ਨਲੀ ਕੀ ਕਰਦੇ ਹੈਗੇ ਹੋ? ਜੀ ਵੈਲ ਮੈਂ ਕੈਨੇਡਾ ਅਬਾਊਟ 14 ਸਾਲ ਪਹਿਲਾਂ ਆਈ ਸੀਗੀ ਜੀ। 2002 ਦੇ ਵਿੱਚ ਮੈਂ ਤੇ ਮੇਰਾ ਹਸਬੈਂਡ ਦੋਵੇਂ ਵੀ ਕੇਮ ਐਜ਼ ਸਕਿਲਡ ਵਰਕਰ ਕੈਟੇਗਰੀ ਜਿਹਨੂੰ ਆਪਾਂ ਕਹਿੰਦੇ ਆ। ਤੇ ਡਿਡਨਟ ਹੈਵ ਐਨੀ ਫੈਮਿਲੀ ਹੇਅਰ, ਐਨੀ ਇਮੀਡੀਏਟ ਫੈਮਿਲੀ ਹੇਅਰ, ਐਕਸਟੈਂਡਡ ਫੈਮਿਲੀ ਥੋੜ੍ਹੀ ਜਿਹੀ ਸੀਗੀ। ਐਂਡ ਇੰਡੀਆ ਤੋਂ ਮੈਂ ਵਕਾਲਤ ਕੀਤੀ ਹੋਈ ਸੀਗੀ, ਸੋ ਇੱਥੇ ਆ ਕੇ ਆਪਣੀ ਐਜੂਕੇਸ਼ਨ ਅਪਗ੍ਰੇਡ ਕੀਤੀ। ਸੋ ਔਨ ਦੀਆਂ ਸਾਰ ਜਸਟ ਵੈਂਟ ਥਰੂ ਦ ਰੈਗੂਲਰ ਚੈਲੰਜਸ ਜਿਹੜੇ ਇਮੀਗ੍ਰੈਂਟਸ ਹੁੰਦੇ ਨੇ, ਆਉਣਾ, ਆਪਣੇ ਆਪ ਨੂੰ ਸਸਟੇਨ ਕਰਨਾ, ਆਪਣੀ ਐਜੂਕੇਸ਼ਨ ਅਪਗ੍ਰੇਡ ਕਰਨੀ। ਸੋ ਪਹਿਲੇ ਕੁਝ ਸਾਲ ਉਹਦੇ ਵਿੱਚ ਨਿਕਲ ਗਏ ਤੇ ਫਿਰ ਵਕਾਲਤ ਜਦੋਂ ਕੰਪਲੀਟ ਹੋਈ ਤੇ ਫਿਰ ਮੈਂ ਪ੍ਰੈਕਟਿਸ ਸ਼ੁਰੂ ਕਰ ਦਿੱਤੀ ਆਪਣੀ। ਤੇ ਹੁਣ ਮੈਨੂੰ ਅਬਾਊਟ 10 ਸਾਲ ਤੋਂ ਉੱਪਰ ਹੋ ਗਏ ਨੇ ਪ੍ਰੈਕਟਿਸ ਕਰਦੇ ਆ। ਤੇ ਆਪਣੀ ਫਰਮ ਹੈਗੀ ਹੈ ਜੀ ਸੰਘੇੜਾ ਸੰਧਰ ਲਾਅ ਗਰੁੱਪ। ਸੋ ਐਜ਼ ਅ ਲਾਇਰ ਕਿਸੇ ਪਰਟੀਕੂਲਰ ਤੁਸੀਂ ਫੀਲਡ ਵਿੱਚ ਫੋਕਸ ਐਕਸਪਰਟੀਜ਼ ਰੱਖਦੇ ਹੋ ਜਾਂ ਜਨਰਲ ਪ੍ਰੈਕਟਿਸ ਕਰਦੇ ਹੈਗੇ? ਜੀ ਮੇਰੀ ਪ੍ਰੈਕਟਿਸ ਜ਼ਿਆਦਾਤਰ ਹੈਗੀ ਹੈ ਰੀਅਲ ਐਸਟੇਟ ਦੇ ਨਾਲ ਰਿਲੇਟਡ। ਰੀਅਲ ਐਸਟੇਟ, ਬਾਇੰਗ ਐਂਡ ਸੈਲਿੰਗ ਹਾਊਸਿਸ and land development as well. But thoda there are other areas as well, corporate stuff, leases वगैरह करना, but basically real estate हैगी है। As an immigrant ਜਦੋਂ ਇੱਥੇ ਵਿਅਕਤੀ ਆਉਂਦਾ ਹੈ, struggle ਕਰਨਾ ਪੈਂਦਾ ਹੈ, ਤੁਸੀਂ ਕਾਮਯਾਬ ਹੋਏ, struggle ਚੋਂ ਬਾਹਰ ਨਿਕਲ ਕੇ ਆਪਣੀ ਹੀ ਫੀਲਡ ਵਿੱਚ ਗਏ। That's really great because ਬਹੁਤ ਘੱਟ ਲੋਕ ਕਈ ਵਾਰ ਆਪਣੀ ਉਸ ਫੀਲਡ ਵਿੱਚ ਜਾਂਦੇ ਨੇ। ਬਟ ਪੋਲਿਟਿਕਸ ਵਾਲੇ ਪਾਸੇ ਧਿਆਨ ਜਿਹੜਾ ਤੁਹਾਡਾ ਉਹ ਕਦੋਂ ਤੋਂ ਬਣਨਾ ਸ਼ੁਰੂ ਹੋਇਆ? ਵੈਲ ਹਰਪ੍ਰੀਤ ਜੀ, ਜਦੋਂ ਤੋਂ ਇੰਡੀਆ ਤੋਂ ਮੂਵ ਹੋਏ ਮੈਂ ਤੇ ਮੇਰੇ ਹਸਬੈਂਡ ਦੋਵੇਂ, ਅਸੀਂ ਖੈਰ ਇੰਡੀਆ ਤੋਂ ਵੀ ਪਿੱਛੋਂ ਵੀ ਕੇਮ ਫਰਮ ਫੈਮਿਲੀਜ਼ ਜਿਹੜੀਆਂ ਪੋਲੀਟੀਕਲੀ ਕਾਫੀ ਅਵੇਅਰ ਸੀਗੀਆਂ, ਇੰਟਰਸਟ ਰੱਖਦੇ ਸੀਗੇ ਵੀ ਇੰਡੀਆ ਦੀ ਪੋਲੀਟਿਕਸ ਦੇ ਵਿੱਚ। ਸੋ ਉਹ ਇੰਟਰਸਟ ਤਾਂ ਪਹਿਲਾਂ ਸੀਗਾ ਹੀ, ਤੇ ਇੱਥੇ ਆ ਕੇ ਵੀ ਉਹੀ ਇੰਟਰਸਟ ਕੰਟੀਨਿਊ ਹੋਇਆ। ਵੀ ਟਰਾਈ ਟੂ ਸੀ ਕਿਹੜੀ ਪੋਲੀਟੀਕਲ ਪਾਰਟੀਜ਼ ਇੱਥੇ ਹੈਗੀਆਂ ਨੇ, ਕਿਹੜੀਆਂ ਨੇ ਜਿਹੜੀਆਂ ਮੋਰ ਇਨ ਲਾਈਨ ਸਾਡੇ ਵਿਊਜ਼ ਦੇ ਨਾਲ ਹੈਗੀਆਂ ਨੇ। ਐਂਡ ਐਟ ਦ ਸੇਮ ਟਾਈਮ ਸਾਡੇ ਦੋਵਾਂ ਵਿੱਚ ਵੀ ਆਲਵੇਜ਼ ਬਿਲੀਵਡ ਇਨ ਵੋਲੰਟੀਅਰ ਵਰਕ, ਇਨ ਬੀਇੰਗ ਇਨਵੋਲਵਡ ਵਿਦ ਦ ਕਮਿਊਨਿਟੀ, ਜਿੰਨਾ ਕੁ ਵੀ ਕਰ ਸਕੀਏ। ਸੋ ਜ਼ਿਆਦਾ ਸਫ਼ਰ ਤਾਂ ਉੱਥੋਂ ਸ਼ੁਰੂ ਹੋਇਆ। ਬਹੁਤ ਸਾਰਾ ਵੋਲੰਟੀਅਰ ਵਰਕ ਵੀ ਕੀਤਾ, ਫੂਡ ਡਰਾਈਵਸ, ਹੌਟ ਡੌਗ ਡਰਾਈਵਸ, ਬਲੈਂਕਟ ਡਰਾਈਵਸ, ਅਲੱਗ-ਅਲੱਗ ਆਰਗੇਨਾਈਜੇਸ਼ਨਸ ਤੇ ਸਰਵ ਕੀਤਾ। ਆਈ ਸਿਟ ਔਨ ਵੇਰੀਅਸ ਬੋਰਡਸ ਐਜ਼ ਵੈਲ। ਉੱਥੋਂ ਫਿਰ ਹੌਲੀ ਹੌਲੀ ਜਦੋਂ ਤੁਸੀਂ ਐਜ਼ ਐਨ ਇਮੀਗ੍ਰੈਂਟ ਆਪਣਾ ਥੋੜ੍ਹਾ ਜਿਹਾ ਸਟੇਬਲ ਹੋ ਜਾਂਦੇ ਹੋ, ਦੈਨ ਦ ਨੈਕਸਟ ਸਟੈਪ ਵਾਜ਼ ਹੁਣ ਅਫੋਰਡ ਕਰ ਸਕਦੇ ਹਾਂ, ਟਾਈਮ ਵਾਈਜ਼ ਵੀ, ਐਨਰਜੀ ਵਾਈਜ਼ ਵੀ। ਫਿਰ BC ਲਿਬਰਲ ਪਾਰਟੀ ਦੇ ਨਾਲ ਹੌਲੀ ਹੌਲੀ ਇਨਵੋਲਵਡ ਹੋਏ। ਜ਼ਿਆਦਾ ਇਨਵੋਲਵਮੈਂਟ ਮੇਰੀ ਪ੍ਰੀਮੀਅਰ ਕਲਰਕ ਦੀ ਲੀਡਰਸ਼ਿਪ ਰੇਸ ਤੋਂ ਸ਼ੁਰੂ ਹੋਈ ਸੀ। ਓਕੇ ਜੀ। ਪਾਰਟੀਜ਼ ਦੋ ਹੀ ਨੇ ਮੇਜਰ ਸਾਡੀਆਂ ਇੱਥੇ, NDP ਤੇ ਲਿਬਰਲ ਪਾਰਟੀ ਜਿਹੜੀ ਹੈ। ਸੋ ਵਾਈ ਦ ਲਿਬਰਲਸ? Well, liberals are, as I said, more in line with how I think. They are socialist as well, but at the same time they believe in strengthening the economy as well. So मैं आप, as I said, as an immigrant आए सीगे इत्थे जो help मिली ਤੇ ਜਿਵੇਂ ਇਕੋਨਮੀ ਸੀਗੀ, ਦੇ ਕੋਈ ਵੀ ਨਵਾਂ ਆਉਂਦਾ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਹੁੰਦਾ ਤੁਹਾਨੂੰ ਆਪਣੇ ਆਪ ਨੂੰ ਸਸਟੇਨ ਕਰਨਾ, ਜੌਬਸ ਲੈਣਾ। ਸੋ ਇਕੋਨਮੀ ਬੜੀ ਵਧੀਆ ਕਰ ਰਹੀ ਸੀਗੀ, ਉਸੇ ਕਰਕੇ ਮੈਨੂੰ ਜੌਬਸ ਮਿਲ ਸਕੀਆਂ। ਫਿਰ ਉਸ ਤੋਂ ਬਾਅਦ ਕਿਸੇ ਦੇ ਨਾਲ ਐਜ਼ ਅ ਲਾਇਰ ਨੌਕਰੀ ਸ਼ੁਰੂ ਕੀਤੀ, ਫਿਰ ਆਪਣਾ ਬਿਜ਼ਨਸ ਸੈਟਅਪ ਕੀਤਾ, ਫਿਰ ਹੋਰਾਂ ਨੂੰ ਇੰਪਲੋਏ ਕੀਤਾ। ਸੋ ਆਲ ਆਫ ਦੈਟ ਵਾਜ਼ ਇਨ ਲਾਈਨ ਵਿਦ ਵਾਟ ਆਈ ਬਿਲੀਵਡ ਮਾਈਸੈਲਫ। ਇਸ ਕਰਕੇ ਲਿਬਰਲ ਪਾਰਟੀ। ਸਰੀ ਪੈਨੋਰਮਾ ਇਹ ਉਹ ਰਾਈਡਿੰਗ ਹੈਗੀ ਹੈ ਜਿਹੜੀ ਕਿ ਕਿਹਾ ਜਾਂਦਾ ਅਮੀਰਾਂ ਦੀ ਰਾਈਡਿੰਗ ਹੈਗੀ, ਇੱਥੇ ਵੈਲਦੀ ਲੋਕ ਰਹਿੰਦੇ ਹੈਗੇ ਨੇ। ਇੱਥੇ ਹੁਣ ਆਫ ਕੋਰਸ ਤੁਸੀਂ ਡੋਰ ਨੌਕਿੰਗ ਕਰ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ। ਸੋ ਲੈਟਸ ਟਾਕ ਲਿਟਲ ਬਿਟ ਅਬਾਊਟ ਦਿਸ ਰਾਈਡਿੰਗ। ਪਹਿਲਾਂ ਤਾਂ ਦੱਸੋ ਇਹ ਰਾਈਡਿੰਗ ਜਿਹੜੀ ਹੈਗੀ ਹੈ ਇਹ ਕਿੱਥੋਂ ਸ਼ੁਰੂ ਹੁੰਦੀ ਹੈ, ਕੀ ਇਹਦੇ ਏਰੀਆ ਜਿਹੜਾ ਇਹਦੇ ਵਿੱਚ ਆਉਂਦਾ ਹੈ, ਤੇ ਨਾਲ ਇੱਥੇ ਲੋਕਾਂ ਦੇ ਵਿੱਚ ਜਾ ਕੇ ਕਿਹੜੇ ਇਸ਼ੂਜ਼ ਸਾਹਮਣੇ ਆ ਰਹੇ? ਜੀ ਵੈਲ, ਤੁਹਾਡਾ ਪਹਿਲਾ ਕਮੈਂਟ ਵੀ ਅਮੀਰਾਂ ਦੀ ਰਾਈਡਿੰਗ ਹੈ। ਮੈਂ ਵੀ ਸਰੀ ਪੈਨੋਰਮਾ 'ਚ ਹੀ ਰਹਿੰਦੀ ਹਾਂ। ਸੋ ਆਮ ਲੋਕਾਂ ਦੀ ਰਾਈਡਿੰਗ ਹੈਗੀ ਹੈ, ਮੇਰੇ ਤੁਹਾਡੇ ਵਰਗੇ ਲੋਕ ਜਿਹੜੇ ਡੇ ਟੂ ਡੇ ਕੰਮ ਕਰਦੇ ਨੇ, ਆਪਣਾ ਘਰ ਚਲਾਉਂਦੇ ਨੇ, ਆਪਣੇ ਬੱਚਿਆਂ ਤੇ ਫੋਕਸ ਕਰਦੇ ਨੇ। ਸੋ ਰਾਈਡਿੰਗ ਪਹਿਲਾਂ ਵੱਡੀ ਹੁੰਦੀ ਸੀਗੀ ਜੀ, ਤੇ ਕੁਝ ਇੱਕ ਰਾਈਡਿੰਗਸ ਜਿਵੇਂ ਆਪਾਂ BC ਦੇ ਵਿੱਚ ਹੁਣ ਰੀਡਿਸਟ੍ਰੀਬਿਊਟ ਹੋਈਆਂ ਨੇ। ਸੋ ਇਹ ਰਾਈਡਿੰਗ ਤੇ ਹੋਰ ਰਾਈਡਿੰਗਸ ਥੋੜ੍ਹੀਆਂ ਛੋਟੀਆਂ ਕਰਕੇ ਇੱਕ ਨਵੀਂ ਰਾਈਡਿੰਗ ਕ੍ਰੀਏਟ ਕੀਤੀ ਗਈ। ਸੋ ਸਰੀ ਪੈਨੋਰਾਮਾ ਪ੍ਰੀਟੀ ਮੱਚ ਸਕਾਟ ਰੋਡ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਹਾਈਵੇ 10 ਦੇ ਸਾਊਥ ਜਿਹੜੀ ਰੇਲਵੇ ਟਰੈਕ ਹੈਗੀ ਆ ਉੱਥੇ ਖਤਮ ਹੋ ਜਾਂਦੀ ਹੈ ਜੀ। ਐਂਡ ਦੈਨ ਇਟ ਸਕਾਟ ਰੋਡ ਤੋਂ 64th ਐਵਨਿਊ ਇਟ ਕਮਸ ਆਲ ਦ ਵੇ ਡਾਊਨ ਟੂ ਕਿੰਗ ਜਾਰਜ। ਉੱਥੋਂ ਫਿਰ ਟੇਪਰ ਹੁੰਦੀ 76 ਐਵਨਿਊ ਤੱਕ ਜਾਂਦੀ ਆ। ਤੇ ਈਸਟ ਸਾਈਡ ਤੇ 152 ਸਟਰੀਟ
ਆਲ ਦ ਵੇ ਡਾਊਨ ਟੂ ਹਾਈਵੇ 10 ਦੇ ਵਿੱਚ ਇੱਕ ਸਲਵਨ ਏਰੀਆ ਜਿਹੜਾ ਹੈਗਾ 156 ਸਟਰੀਟ ਤੱਕ ਉਹ ਵੀ ਵਿੱਚ ਇਨਕਲੂਡਡ ਹੈਗਾ ਐਂਡ ਯੈਸ ਡੋਰ ਨੌਕਿੰਗ ਆਲਰੇਡੀ ਮੈਂ ਸ਼ੁਰੂ ਕਰ ਦਿੱਤੀ ਹੈ, ਲੋਕਾਂ ਨੂੰ ਮਿਲਣਾ ਸ਼ੁਰੂ ਕਰ ਦਿੱਤਾ, ਫੋਨ ਕਾਲ ਸ਼ੁਰੂ ਕਰ ਦਿੱਤੀ ਐਂਡ ਐਜ਼ ਆਈ ਸੈਡ ਰਾਈਡਿੰਗ ਜਿਹੜੀ ਹੈ ਇਟ ਕੰਪਰਾਈਜ਼ਸ ਆਫ ਆਲ ਕਾਈਂਡਸ ਆਫ ਪੀਪਲ देयर आर बिजनेस पीपल, देयर आर पीपल ਜਿਹੜੇ ਯੂ ਨੋ ਡੇ ਟੂ ਡੇ ਜੌਬਸ ਕਰਦੇ ਨੇ, ਦੇ ਪੀਪਲ ਜਿਹੜੇ ਲੇਬਰ ਜੌਬਸ ਤੇ ਵੀ ਹੈਗੇ ਨੇ ਜੀ, ਪੇਰੈਂਟਸ ਮੇਰੇ ਵਰਗੇ ਯੰਗ ਪੇਰੈਂਟਸ, ਇਮੀਗ੍ਰੈਂਟਸ, ਸੋ ਬੜੀ ਮਿਕਸਡ ਰਾਈਡਿੰਗ ਹੈਗੀ ਹੈ ਰਾਈਟ ਜੀ। ਡੈਮੋਗ੍ਰਾਫਿਕਸ ਦੀ ਜਦੋਂ ਗੱਲ ਕਰਨੇ ਆ ਕੋਈ ਸਟੈਟਸ ਹੈਗੇ ਨੇ ਸਾਡੇ ਕੋਲ ਕਿ ਇੱਥੇ ਡੈਮੋਗ੍ਰਾਫੀ ਦੀ ਜਦੋਂ ਅਸੀਂ ਦੇਖੀਏ ਤਾਂ ਇੱਥੇ ਜ਼ਿਆਦਾਤਰ ਪੋਪੂਲੇਸ਼ਨ ਜਿਹੜੀ ਹੈਗੀ ਹੈ ਮੇਨ ਸਟਰੀਮ ਹੈ ਜਾਂ ਇੰਡੋ ਕੈਨੇਡੀਅਨ ਹੈ ਜਾਂ ਹੋਰ ਸਾਊਥ ਏਸ਼ੀਅਨਸ ਵਗੈਰਾ ਜੀ। ਸਾਡੇ ਕੋਲ ਸਟੈਟਸ ਜਿਹੜੀਆਂ ਸਾਰਿਆਂ ਕੋਲ ਹੈਗੀਆਂ ਸੀਗੀਆਂ ਉਹ ਸੀ 2011 ਸੈਂਸਸ ਦੀਆਂ। 2016 ਚ ਜਿਹੜਾ ਸੈਂਸਸ ਹੋਇਆ ਆਈ ਥਿੰਕ ਐਸ ਫਾਰ ਐਜ਼ ਆਈ ਰਿਮੈਂਬਰ ਵੀ ਉਹਦੇ ਹਜੇ ਸਟੈਟਸ ਆਏ ਨਹੀਂ, ਪ੍ਰੋਬੇਬਲੀ ਸਮ ਟਾਈਮ ਅਰਾਊਂਡ ਮਾਰਚ ਆਉਣਗੇ, ਉਹ ਜ਼ਿਆਦਾ ਅਪਡੇਟਡ ਸਟੈਟਸ ਹੋਣਗੇ ਬਿਕਾਜ਼ 2011 ਤੋਂ ਹੁਣ 2016 ਵਿੱਚ ਬਹੁਤ ਨਵੀਂ ਕੰਸਟਰਕਸ਼ਨ ਹੋਈ ਸਰੀ ਦੇ ਵਿੱਚ, ਨਵੇਂ ਲੋਕ ਮੂਵ ਹੋਇਆ, ਬਟ ਇਹ ਮਿਕਸਚਰ ਹੈਗਾ। ਪੰਜਾਬੀ ਰਾਈਡਿੰਗ ਯੂ ਨੋ ਬਹੁਤ ਰੈਜ਼ੀਡੈਂਟਸ ਵੀ ਹੈਗੇ ਨੇ, ਮੇਨ ਸਟਰੀਮ ਵੀ ਹੈਗੇ ਨੇ, ਫਿਲੀਪੀਨੋਜ਼ ਵੀ ਹੈਗੇ ਨੇ, ਸੋ ਇਟਸ ਜਸਟ ਅ ਮਿਕਸਚਰ ਜਿਹੜੇ ਵਾਟ ਡਿਫਾਈਨਸ ਕੈਨੇਡਾ, ਵਾਟ ਡਿਫਾਈਨਸ ਸਰੀ, ਸਾਰੀਆਂ ਕਮਿਊਨਿਟੀਜ਼ ਇਕੱਠੀਆਂ ਨੇ। ਹਾਂਜੀ ਹਾਂਜੀ। ਸੋ ਨਾਓ ਐਜ਼ ਯੂ ਆਰ ਗੋਇੰਗ ਮੀਟਿੰਗ ਪੀਪਲ, ਆਫ ਕੋਰਸ ਵਿਦ ਦ ਪਬਲਿਕ ਤੁਹਾਡਾ ਪਹਿਲਾਂ ਵੀ ਯੂ ਨੋ ਸੰਬੰਧ ਰਿਹਾ ਹੈਗਾ, ਵੋਲੰਟੀਅਰ ਵਰਕ ਜਿਸ ਤਰ੍ਹਾਂ ਤੁਸੀਂ ਕਿਆ ਕਰਦੇ ਰਹੇ, ਉਸ ਤੋਂ ਇਲਾਵਾ ਐਜ਼ ਅ ਵਕੀਲ ਆਲਸੋ ਤੁਸੀਂ ਲੋਕਾਂ ਨੂੰ ਮਿਲਦੇ ਰਹੇ ਹੋ, ਬਟ ਹੁਣ ਪਾਰਟਿਕੂਲਰਲੀ ਇਸ ਰਾਈਡਿੰਗ ਦੇ ਵਿੱਚ ਜਿਹੜੇ ਇਸ਼ੂਜ਼ ਆ ਰਹੇ ਨੇ ਸਾਹਮਣੇ ਜਾਂ ਲੋਕਾਂ ਨਾਲ ਜਿਹੜੀ ਗੱਲਬਾਤ ਕਰ ਰਹੇ ਹੋ, ਵਾਟ ਡੂ ਯੂ ਫੀਲ ਕੀ ਚੱਲ ਕੀ ਰਿਹਾ, ਗੱਲਬਾਤ ਕੀ ਹੋ ਰਹੀ ਹੈ? ਵੈਲ ਇਸ਼ੂਜ਼ ਪਾਰਟਿਕੂਲਰਲੀ ਸਾਰਿਆਂ ਦੇ ਆਈ ਥਿੰਕ ਯੂ ਨੋ ਫॉर ਪੀਪਲ ਲਾਈਕ ਮੀ ਐਂਡ ਯੂ ਐਂਡ ਹੋਰ ਜਿਹੜੇ ਰਹਿੰਦੇ ਨੇ, ਮੇਨ ਤਾਂ ਆਪਣਾ ਇੱਕ ਐਜੂਕੇਸ਼ਨ ਇਜ਼ ਐਨ ਇੰਪੋਰਟੈਂਟ ਇਸ਼ੂ, ਹੈਲਥ ਇਜ਼ ਐਨ ਇੰਪੋਰਟੈਂਟ ਇਸ਼ੂ, crime security is an important issue, and then you know in wake of ਜਿਹੜੀਆਂ recent developments ਹੋਈਆਂ ਨੇ ਅਮਰੀਕਾ ਦੇ ਵਿੱਚ ਜਾਂ ਇੱਥੇ ਵੀ ਸੰਡੇ ਨੂੰ ਜਿਹੜਾ unfortunate incident ਹੋਇਆ, I think the other rising issue also is ਵੀ ਅਸੀਂ ਸਾਰੇ collegial ਕਿਵੇਂ communities ਦੀ respect ਦੇ ਨਾਲ ਕਿਵੇਂ ਰਹੀਏ। Fortunately you know ਸਾਡੀ community, ਸਾਡੀ country British Columbia ਵੀ and Surrey specifically you know ਸਭ ਤੋਂ ਜ਼ਿਆਦਾ multicultural city ਹੈਗੀ ਹੈ, so but ਥੋੜੇ ਜਿਹੇ concerns ਉਹ ਵੀ ਹੋਣ ਸ਼ੁਰੂ ਹੋ ਗਏ ਨੇ, which is not a political issue, it is an issue of residents who live here ਵੀ ਅਸੀਂ you know ਇੱਥੇ ਸੇਫ ਰਵਾਂਗੇ, ਉਹੀ ਚੀਜ਼ ਉਹ ਨਫ਼ਰਤ ਜਿਹੜੀ ਇੱਥੇ ਤਾਂ ਨਹੀਂ ਆਏਗੀ। and the other thing is with Surrey, ਜਿਹੜੀ Surrey ਥੋੜੀ ਜਿਹੀ ਯੂਨੀਕ ਹੈਗੀ ਹੈ, ਸਰੀ ਦੇ ਵਿੱਚ ਡਿਵੈਲਪਮੈਂਟ ਤੇ ਬਹੁਤ ਹੋਈ ਹੈ ਜੀ, ਬਟ ਦੀ ਅਦਰ ਵਨ ਫੈਕਟਰ ਜਿਹੜਾ ਸਰੀ ਨੂੰ ਥੋੜਾ ਡਿਫਰੈਂਟ ਕਰਦਾ ਬਾਕੀਆਂ ਨਾਲੋਂ ਉਹ ਹੈਗਾ ਕਿ ਸਰੀ ਦੇ ਵਿੱਚ ਅਬਾਊਟ 1200 ਜਾਂ 1500 ਤਕਰੀਬਨ ਰੈਜ਼ੀਡੈਂਟਸ ਹਰੇਕ ਮਹੀਨੇ ਨਵੇਂ ਆਉਂਦੇ ਨੇ, ਸੋ ਸਰੀ ਦੇ ਆਪਣੀ ਗਰੋਥ ਯੂ ਨੋ ਆਪਣਾ ਇਨਫਰਾਸਟ੍ਰਕਚਰ ਸਰੀ ਦਾ ਉਹ ਤੇ ਮੇਨਟੇਨ ਕਰਨਾ ਇਜ਼ ਵਨ ਥਿੰਗ, ਬਟ ਐਟ ਦ ਸੇਮ ਟਾਈਮ ਜਿਹੜੇ ਆਉਂਦੇ ਨੇ ਲੋਕ ਜਿਹਦੇ ਨਾਲ ਪੋਪੂਲੇਸ਼ਨ ਵੱਧਦੀ ਹੈ ਉਹ ਚੀਜ਼ ਸਸਟੇਨ ਕਰਨੀ, ਉਹਦੇ ਨਾਲ ਡਿਵੈਲਪਮੈਂਟ ਨੂੰ ਬੈਲੈਂਸ ਕਰਨਾ, ਉਹ ਦੈਟ ਇਜ਼ ਅ ਬਿਗ ਪਾਰਟ, ਸੋ ਦੈਟ ਇਜ਼ ਵਾਟ ਆਈ ਥਿੰਕ ਇਜ਼ ਦ ਮੇਨ ਕੰਸਰਨ ਮੇਰਾ ਆਪਣਾ। I mean, I am a young mother, ਮੇਰੇ ਦੋ ਛੋਟੇ ਬੱਚੇ ਨੇ, ਸੋ ਮੇਰੇ ਲਈ ਬਹੁਤ ਜ਼ਰੂਰੀ ਹੈ ਕਿ ਉਹ ਇੱਥੇ ਸਰੀ ਦੇ ਵਿੱਚ ਉਹਨਾਂ ਨੇ ਰਹਿਣਾ, ਵੱਡੇ ਹੋਣਾ ਹੈ, ਸੋ ਜੋ ਕੁਝ ਆਲਰੇਡੀ ਹੁਣ ਹੈਗਾ which is wonderful ਉਹ ਉਸੇ ਪੇਸ ਤੇ ਡਿਵੈਲਪ ਹੁੰਦਾ ਰਹੇ। ਐਂਡ ਇੱਕ ਛੋਟੀ ਜਿਹੀ ਬ੍ਰੇਕ 'ਚ ਵਾਪਸ ਆ ਕੇ ਹੋਰ ਕੁਝ ਇਨਫੋਰਮੇਸ਼ਨ ਲੈਣੇ ਕਿ ਕੀ ਤੁਹਾਡਾ ਪਰਸਪੈਕਟਿਵ ਹੋਏਗਾ ਕਈ ਇਸ਼ੂਜ਼ ਦੇ ਉੱਤੇ, ਕਿਉਂਕਿ ਜਦੋਂ ਸਰਕਾਰ ਲੰਮੇ ਸਮੇਂ ਤੋਂ ਚੱਲ ਰਹੀ ਹੋਏ ਤਾਂ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਕਈ ਇਸ਼ੂਜ਼ ਜਿਹੜੇ ਹੈਗੇ ਨੇ ਉਹਨਾਂ ਦੇ ਬਾਰੇ ਚਰਚਾ ਹੁੰਦੀ ਹੈ, ਖਾਸ ਤੌਰ 'ਤੇ ਹੁਣ ਜਿਹੜਾ ਇਸ ਸਮੇਂ ਮੁੱਦੇ ਚੱਲ ਰਹੇ ਨੇ ਕਿ ਯੂ ਨੋ ਖਰਚੇ ਬੜੇ ਵੱਧ ਗਏ ਨੇ, ਆਮਦਨਾਂ ਉਨੀਆਂ ਕੋ ਨਹੀਂ ਹੈਗੀਆਂ, ਸੋ ਤੁਹਾਡਾ ਕੀ ਪਰਸਪੈਕਟਿਵ ਹੋਏਗਾ? ਫ੍ਰੀ ਐਂਟਰਪ੍ਰਾਈਜ਼ ਹੈਗੀ ਆਫ ਕੋਰਸ, ਬਟ ਗਵਰਨਮੈਂਟ ਦਾ ਇੱਕ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈਗੀ ਕਿ ਕਿਸ ਤਰ੍ਹਾਂ ਦਾ ਇਨਵਾਇਰਨਮੈਂਟ ਪ੍ਰੋਵਾਈਡ ਕੀਤਾ ਜਾਏ ਜਿਹਦੇ ਨਾਲ ਕਿ ਬਿਜ਼ਨੈਸਿਸ ਦੀ ਗਰੋਥ ਹੋ ਸਕੇ, ਇਸ ਬਾਰੇ ਗੱਲ ਕਰਨੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਜ਼ਰੂਰ ਜੀ, ਥੈਂਕ ਯੂ। ਹਰ ਕਿਸਮ ਦੇ ਬਿਲਡਿੰਗ ਮਟੀਰੀਅਲ ਲਈ ਕੈਨੈਕਸ ਬਿਲਡਿੰਗ ਸਪਲਾਈਜ਼ ਨੂੰ ਯਾਦ ਰੱਖੋ। ਔਨ ਟਾਈਮ ਡਿਲੀਵਰੀ, ਕੰਪੀਟੀਟਿਵ ਕੀਮਤਾਂ ਤੇ ਐਕਸਪਰਟ ਇਨਵੈਂਟਰੀ ਕੰਟਰੋਲ ਲਈ ਇਹ ਮਸ਼ਹੂਰ ਹਨ। ਘਰਾਂ ਦੇ ਬਣਾਉਣ ਲਈ ਲੰਬਰ, ਸਟੱਡਸ, ਹਾਰਡਵੇਅਰ, ਡੈਕਸ, ਰੇਲਿੰਗਸ, ਡੋਰਸ, ਵਿੰਡੋਜ਼, ਮੇਸਨਰੀ ਆਦਿ ਸਭ ਕੁਝ ਵਾਜਬ ਕੀਮਤਾਂ ਤੇ ਉਪਲਬਧ ਹੈ। ਬਰੂਸ ਕੀਲਰ ਜੋ ਭਾਈਚਾਰੇ ਦੇ ਚੰਗੇ ਕੰਮਾਂ ਵਿੱਚ ਹਮੇਸ਼ਾ ਹੀ ਅੱਗੇ ਰਹਿੰਦੇ ਹਨ ਦਾ ਕਹਿਣਾ ਹੈ ਕਿ ਤੁਸੀਂ ਇਹਨਾਂ ਨੂੰ ਇੱਕ ਵਾਰ ਅਜ਼ਮਾ ਕੇ ਜ਼ਰੂਰ ਵੇਖੋ। 604 858 1840 kenexbuilding.com। ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਸੈਗਮੈਂਟ ਵਿੱਚ। ਪੁਨੀਤ ਸੰਧਰ ਜਿਹੜੇ ਕਿ ਸਾਡੇ ਉਮੀਦਵਾਰ ਨੇ ਲਿਬਰਲ ਪਾਰਟੀ ਤੋਂ, ਸਾਰੀ ਪੈਨੋਰਾਮਾ ਤੋਂ ਅੱਜ ਸਾਂਝ ਪਾ ਰਹੇ ਨੇ ਮਹੱਤਵਪੂਰਨ ਵਿਸ਼ੇ ਦੇ ਉੱਤੇ। ਬ੍ਰੇਕ ਤੋਂ ਪਹਿਲਾਂ ਇਹਨਾਂ ਨੇ ਆਪਣੇ ਬਾਰੇ ਦੱਸਿਆ ਤੇ ਕੁਝ ਉਹ ਮੇਜਰ ਮੁੱਦੇ ਜਿਹੜੇ ਕਿ ਇਹ ਸਮਝਦੇ ਨੇ ਇਸ ਸਮੇਂ ਜਿਹੜੇ ਰਾਈਡਿੰਗ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਪਏ ਨੇ। ਆਓ ਕੁਝ ਹੋਰ ਗੱਲਬਾਤ ਕਰਦੇ ਹਾਂ। ਸੋ ਬ੍ਰੇਕ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਮੈਂਸ਼ਨ ਕੀਤਾ, ਐਜੂਕੇਸ਼ਨ ਦੀ ਗੱਲ ਕੀਤੀ, ਹੈਲਥ ਦੀ ਗੱਲ ਕੀਤੀ,
ਸਰੀ ਨੂੰ ਫੋਕਸ ਕਰਕੇ ਗੱਲਬਾਤ ਕਰਦੇ ਹਾਂ। ਹਰ ਮਹੀਨੇ 1200-1500 ਲੋਕ ਆ ਰਹੇ ਨੇ ਜੀ। ਉਸ ਹਿਸਾਬ ਨਾਲ ਜਿਹੜੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਕੀ ਤੁਸੀਂ ਸਮਝ ਰਹੇ ਹੋ ਕਿ ਉਹ ਹੋ ਰਹੀ ਹੈ, ਤੇ ਜੇ ਨਹੀਂ ਹੋ ਰਹੀ ਜਾਂ ਹੋ ਰਹੀ ਹੈ ਕਿਸ ਤਰੀਕੇ ਨਾਲ ਤੁਸੀਂ ਇੱਕ ਵੌਇਸ ਬਣੋਗੇ ਜਿਹਦੇ ਨਾਲ ਕਿ ਇਹ ਮੁੱਦਿਆਂ ਨੂੰ ਹੋਰ ਅੱਗੇ ਲੈ ਕੇ ਆਓਗੇ? ਜੀ ਵੈਲ ਯੈਸ ਡਿਵੈਲਪਮੈਂਟ ਤੇ ਹੋ ਰਹੀ ਹੈ। ਆਪਾਂ ਸਾਰੇ ਮੈਂ ਐਜ਼ ਅ ਸੈਡ 14 ਸਾਲ ਪਹਿਲਾਂ ਆਈ ਸੀਗੀ। 14 ਸਾਲ ਪਹਿਲਾਂ ਸਰੀ ਬਹੁਤ ਏਰੀਆਜ਼ ਨੇ ਜਿੱਥੇ ਕੰਸਟਰਕਸ਼ਨ ਨਹੀਂ ਸੀ, ਜਿੱਥੇ ਡਿਵੈਲਪਮੈਂਟ ਨਹੀਂ ਸੀ। ਔਰ 14 ਸਾਲ ਤੋਂ ਹੁਣ ਜੇ ਆਪਾਂ ਬਿਫੋਰ ਐਂਡ ਆਫਟਰ ਦੇਖੀਏ ਤੇ ਬਹੁਤ ਜ਼ਿਆਦਾ ਡਿਵੈਲਪਮੈਂਟ ਆ ਰਹੀ ਹੈ। ਔਰ ਉਹਦੇ ਵਿੱਚ ਮਿਊਨਿਸਪਲ ਗਵਰਨਮੈਂਟ ਜਿਹੜੀ ਹੈਗੀ ਹੈ, ਫੈਡਰਲ, ਪ੍ਰੋਵਿੰਸ਼ੀਅਲ, ਸਾਰੀਆਂ ਗਵਰਨਮੈਂਟਸ ਦਾ ਡਿਫਰੈਂਟ ਰੋਲ ਹੁੰਦਾ ਹੈ। ਐਂਡ ਆਈ ਥਿੰਕ ਐਵਰੀਵਨਸ ਡੂਇੰਗ ਅ ਫੈਂਟੈਸਟਿਕ ਜੌਬ। ਬਟ ਯੈਸ ਇਸ਼ੂ ਆਪਣਾ ਇਹ ਹੈਗਾ ਕਿ ਜਿੰਨੀ ਫਾਸਟ ਸਰੀ ਗਰੋ ਹੋ ਰਹੀ ਹੈ ਉਹਦੇ ਨਾਲ ਆਪਾਂ ਕੀਪ ਅਪ ਕਰ ਪਾ ਰਹੇ ਹਾਂ ਕਿ ਨਹੀਂ ਜੀ। ਐਂਡ ਉਹਦੇ ਵਿੱਚ ਵੀ ਸੇਮ ਤਿੰਨੋਂ ਗਵਰਨਮੈਂਟਸ ਦੇ ਜਿਹੜੇ ਲੈਵਲ ਹੈਗੇ ਦੇ ਹੈਵ ਟੂ ਵਰਕ ਕੋਲੈਬੋਰੇਟਿਵਲੀ। ਸਾਡਾ ਮਿਊਨਿਸਪਲ ਲੈਵਲ ਤੋਂ ਕਾਉਂਸਲਰਸ ਦਾ, ਮੇਅਰ ਦਾ, ਪ੍ਰੋਵਿੰਸ਼ੀਅਲ ਲੈਵਲ ਤੋਂ ਜਿਹੜੇ MLAs ਇਲੈਕਟਡ ਹੁੰਦੇ ਨੇ ਉਹਨਾਂ ਦਾ, ਪ੍ਰੋਵਿੰਸ਼ੀਅਲ ਗਵਰਨਮੈਂਟ ਦਾ, ਹਰੇਕ ਦਾ ਇਹੀ ਫੋਕਸ ਹੁੰਦਾ ਹੈ ਕਿ ਜਿਸ ਏਰੀਆ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਉਸ ਏਰੀਆ ਦੀਆਂ ਨੀਡਸ ਨੂੰ ਕੇਟਰ ਕੀਤਾ ਜਾਏਗਾ ਕਿ ਨਹੀਂ। ਐਂਡ ਆਈ ਥਿੰਕ ਐਨੀ MLA ਵੈਦਰ ਇਟ ਇਜ਼ ਲਿਬਰਲ ਪਾਰਟੀ ਔਰ NDP ਪਾਰਟੀ, ਸਾਰਿਆਂ ਦਾ ਇਹੀ ਮਕਸਦ ਹੋਣਾ ਵੀ ਚਾਹੀਦਾ ਹੈ। ਐਂਡ ਇਟ ਵਿਲ ਬੀ ਦ ਸੇਮ ਫॉर ਮੀ ਐਜ਼ ਵੈਲ। ਮੈਂ ਸਰੀ ਚ ਰਹਿੰਦੀ ਹਾਂ। ਮੈਂ ਜਦੋਂ ਦੀ ਇੱਥੇ ਮੂਵ ਹੋਈ 14 ਸਾਲ ਤੋਂ, ਮੇਰੇ ਪਹਿਲੇ ਦਿਨ ਤੋਂ ਮੈਂ ਜਦੋਂ ਦਾ ਕੈਨੇਡਾ ਪੈਰ ਰੱਖਿਆ ਮੈਂ ਸਰੀ ਦੇ ਵਿੱਚ ਹੀ ਰਹੀ ਹਾਂ। ਸੋ ਆਈ ਹੈਵ ਸੀਨ ਸਰੀ ਗਰੋਇੰਗ ਓਵਰ ਦ 14 ਇਅਰਸ। ਸਰੀ ਦੇ ਵਿੱਚ ਮੇਰੀ ਫੈਮਿਲੀ ਸ਼ੁਰੂ ਹੋਈ, ਮੇਰੇ ਬੱਚੇ ਇੱਥੇ ਹੋਏ ਨੇ। ਉਸ ਤੋਂ ਬਾਅਦ ਮੇਰੇ ਪੇਰੈਂਟਸ ਦੀ ਜਨਰੇਸ਼ਨ ਇੱਥੇ ਸਾਡੇ ਨਾਲ ਮੂਵ ਹੋਈ। ਸੋ ਮੈਨੂੰ ਪਤਾ ਹੈ ਸਰੀ ਦੀਆਂ ਨੀਡਸ ਕੀ ਨੇ। ਸਰੀ ਦੇ ਵਿੱਚ ਗੋਇੰਗ ਫਾਰਵਰਡ ਮੈਨੂੰ ਐਜ਼ ਅ ਫੈਮਿਲੀ ਹੂਜ਼ ਲਿਵਿੰਗ ਇਨ ਸਰੀ ਕੀ ਚਾਹੀਦਾ ਹੋਏਗਾ। ਸੋ ਆਈਲ ਮੇਕ ਸ਼ੋਰ ਕਿ ਉਹ ਵੌਇਸ ਆਪਾਂ ਵਿਕਟੋਰੀਆ 'ਚ ਲੈ ਕੇ ਜਾਈਏ। ਐਜ਼ ਅ ਪੇਰੈਂਟ ਆਲਸੋ ਐਂਡ ਐਜ਼ ਅ ਸੋਸਾਇਟੀ ਮੈਂਬਰ ਆਲਸੋ ਮੇਜਰ ਕੰਸਰਨ ਹੈਗਾ ਕਿ ਵਾਇਲੈਂਸ ਜਿਹੜਾ ਵਧ ਰਿਹਾ ਹੈ। ਗੈਂਗਸ ਆਪਣੇ ਬੱਚੇ ਜਦੋਂ ਖਬਰਾਂ ਆਉਂਦੀਆਂ ਨੇ ਮਾਰੇ ਗਏ ਗੋਲੀ ਦੇ ਨਾਲ, ਤੇ ਹਰ ਇੱਕ ਕੋਈ ਕਿਸੇ ਵੀ ਅਕ੍ਰੋਸ ਪਾਰਟੀ ਐਫੀਲੀਏਸ਼ਨਸ ਨੂੰ ਛੱਡ ਕੇ ਹਰ ਇੱਕ ਕੋਈ ਚਿੰਤਤ ਹੁੰਦਾ ਹੈ ਕਿ ਸਰੀ ਹੀ ਕਿਉਂ, ਸਰੀ ਵਿੱਚ ਹੀ ਕਿਉਂ ਇਹ ਚੀਜ਼ਾਂ ਹੋ ਰਹੀਆਂ ਨੇ। ਕਈ ਵਾਰੀ ਇਹ ਵੀ ਗੱਲ ਆਉਂਦੀ ਹੈ ਕਿ ਸਰੀ ਦੇ ਵਿੱਚ ਜਿਹੜਾ ਆਮ ਜਨਤਾ ਦੀ ਗੱਲ ਹੈ ਕਿ ਜਿੱਥੇ NDP ਦੇ MLA ਹੈਗੇ ਨੇ ਤੇ ਇੰਨਾ ਫੋਕਸ ਲਿਬਰਲ ਸਰਕਾਰ ਵੱਲੋਂ ਸਰੀ ਤੇ ਨਹੀਂ ਦਿੱਤਾ ਜਾਂਦਾ। Once elected, what would be your role, especially on this particular issue, ਕਿ ਤੁਸੀਂ ਕਿਸ ਤਰ੍ਹਾਂ ਇਸ ਮੁੱਦੇ ਦੇ ਉੱਤੇ ਚਿੰਤਤ ਹੈਗੇ ਤਾਂ ਤੁਸੀਂ ਕੀ ਕਰਨਾ ਚਾਹੋਗੇ? ਜੀ ਵੈਲ ਪਹਿਲਾਂ ਤਾਂ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਵਾਇਲੈਂਸ ਕੰਸਰਨ ਹੈਗਾ ਹੈ। ਥੋੜੀ ਜਿਹੀ ਇੱਕ ਪਰਸੈਪਸ਼ਨ ਦੀ ਵੀ ਗੱਲ ਹੁੰਦੀ ਹੈ। ਆਈ ਮੀਨ ਆਫ ਕੋਰਸ ਆਪਾਂ ਜਿਹੜੇ ਸਟੈਟਸ ਨੇ ਉਹਨਾਂ ਨੂੰ ਡਿਨਾਈ ਨਹੀਂ ਕਰ ਸਕਦੇ, ਬਟ ਇੱਕ ਪਰਸੈਪਸ਼ਨ ਬਣ ਜਾਂਦੀ ਜਦੋਂ ਵੀ ਕੋਈ ਗੈਂਗ ਰਿਲੇਟਡ ਨਿਊਜ਼ ਹੋਵੇ, ਸਰੀ ਹਾਈਲਾਈਟ ਦੇ ਵਿੱਚ ਆ ਜਾਂਦਾ। ਭਾਵੇਂ ਹੋਰ ਪ੍ਰੋਵਿੰਸਸ ਦੇ ਵਿੱਚ, ਹੋਰ ਮਿਊਨਿਸਪੈਲਿਟੀਜ਼ ਦੇ ਵਿੱਚ ਵੀ ਇਨਸੀਡੈਂਟਸ ਹੁੰਦੇ ਹੋਣ, ਰਾਈਟ। ਜਿਵੇਂ ਆਪਾਂ ਥੋੜੀ ਦੇਰ ਪਹਿਲਾਂ, ਕੁਝ ਇੱਕ ਸਾਲ ਪਹਿਲਾਂ ਤੱਕ ਇਹ ਰਿਵਾਜ ਸੀਗਾ ਵੀ ਕੋਈ ਵੀ ਇਸ਼ੂ ਹੋਣਾ ਉਹਨੂੰ ਕਹਿਣਾ ਸਾਊਥ ਏਸ਼ੀਅਨ ਗੈਂਗਸਟਰ, ਰਾਈਟ। ਹਾਲਾਂਕਿ ਹੋਰ ਐਥਨੀਸਿਟੀਜ਼ ਦੇ ਲੋਕ ਵੀ ਉਨੇ ਹੀ ਇਨਵੋਲਵ ਨੇ। ਐਂਡ ਐਕਚੁਅਲੀ ਉਹ ਜਦੋਂ ਇੱਕ ਫੇਜ਼, ਇੱਕ ਏਰਾ ਚੱਲ ਰਹੀ ਸੀ ਜਦੋਂ ਡੋਮੈਸਟਿਕ ਵਾਇਲੈਂਸ 'ਚ ਵੀ ਪੰਜਾਬੀਆਂ ਦਾ ਨਾਮ ਅੱਗੇ ਆਉਣਾ ਜਾਂ ਗੈਂਗ ਵਾਇਲੈਂਸ 'ਚ ਵੀ ਆਉਣਾ, ਉਸ ਵੇਲੇ ਆਈ ਵਾਜ਼ ਅ ਪਾਰਟ ਆਫ ਐਨ ਐਸੋਸੀਏਸ਼ਨ ਜਿਹੜੀ ਅਸੀਂ ਸ਼ੁਰੂ ਕੀਤੀ ਸੀ, ਐਸੋਸੀਏਸ਼ਨ ਆਫ ਸਾਊਥ ਏਸ਼ੀਅਨ ਪ੍ਰੋਫੈਸ਼ਨਲਸ, ਕਿ ਅਸੀਂ ਕਿਵੇਂ ਮੇਨ ਸਟ੍ਰੀਮ ਨੂੰ ਦਿਖਾ ਸਕੀਏ ਕਿ ਅਸੀਂ ਜਿਹੜੇ ਸਾਊਥ ਏਸ਼ੀਅਨਸ ਆ, ਵੀ ਨਾਟ ਜਸਟ ਅਬਾਊਟ ਗੈਂਗ ਵਾਇਲੈਂਸ ਔਰ ਡੋਮੈਸਟਿਕ ਵਾਇਲੈਂਸ, ਅਸੀਂ ਵੀ ਆਰ ਪੀਪਲ ਲਾਈਕ ਯੂ ਐਂਡ ਮੀ ਹੂ ਡਨ ਸੋ ਵੈਲ ਪ੍ਰੋਫੈਸ਼ਨਲੀ, ਰਾਈਟ। ਸੋ ਪਹਿਲਾਂ ਤਾਂ ਇੱਕ ਪਰਸੈਪਸ਼ਨ ਚੇਂਜ ਕਰਨਾ ਬਹੁਤ ਜ਼ਰੂਰੀ ਹੈ। ਦੂਸਰਾ, ਐਜ਼ ਯੂ ਸੈਡ, ਯੂ ਆਰ ਐਬਸੋਲੂਟਲੀ ਰਾਈਟ, ਦੇਰ ਇਜ਼ ਨੋ ਪੋਲਿਟਿਕਸ ਅਬਾਊਟ ਇਟ। ਕ੍ਰਾਈਮ ਇਜ਼ ਐਨ ਇਸ਼ੂ ਜਿਹੜਾ ਹਰੇਕ ਘਰ ਨੂੰ ਟੱਚ ਕਰਦਾ ਹੈ। ਐਂਡ ਉਹਦੇ ਸੋਲਿਊਸ਼ਨਸ ਵੀ ਜਿੰਨੇ ਸਰਕਾਰ ਨੂੰ ਦੇਣੇ ਜ਼ਰੂਰੀ ਨੇ, ਵੈਦਰ ਇਟ ਇਜ਼ ਮਿਊਨਿਸਪੈਲਿਟੀ ਜਾਂ ਪ੍ਰੋਵਿੰਸ਼ੀਅਲ ਸਰਕਾਰ ਜਾਂ ਈਵਨ ਫੈਡਰਲ ਸਰਕਾਰ, ਉਨੇ ਹੀ ਸਾਨੂੰ ਵੀ ਉਹਦੇ ਸੋਲਿਊਸ਼ਨਸ ਆਪਣੇ ਘਰਾਂ ਵਿੱਚ ਦੇਣੇ ਬਹੁਤ ਜ਼ਰੂਰੀ ਨੇ। ਕਿਵੇਂ ਅਸੀਂ ਆਪਣੇ ਬੱਚਿਆਂ ਨੂੰ ਕੀ ਵੈਲਿਊਜ਼ ਦਿੰਦੇ ਹਾਂ, ਕਿਵੇਂ ਰੇਜ਼ ਕਰਦੇ ਹਾਂ। ਐਂਡ ਮੇਰੀਆਂ ਦੋਵੇਂ ਬੇਟੀਆਂ, ਇੱਕ 5 ਸਾਲ ਦੀ ਹੈ ਕਿਰਪਾ ਕੌਰ ਤੇ ਦਇਆ ਕੌਰ ਹਜੇ 1 ਸਾਲ ਦੀ ਹੈ। ਉਹਨਾਂ ਨੇ ਐਸੀ ਕਮਿਊਨਿਟੀ ਦੇ ਵਿੱਚ ਵੱਡੇ ਹੋਣਾ, ਸੋ ਉਹਨਾਂ ਦੀ ਸਿਕਿਉਰਿਟੀ ਮੇਰੇ ਲਈ, ਜਿਵੇਂ ਤੁਹਾਡੀ ਆਪਣੇ ਬੱਚਿਆਂ ਲਈ, ਸਾਡੇ ਸਾਰੇ ਵਿਊਅਰਸ ਦੀ ਆਪਣੇ ਬੱਚਿਆਂ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਹੈਗੀ। ਸੋ ਆਫ ਕੋਰਸ ਜੋ ਕੁਝ ਹੁਣ ਤੱਕ ਹੋ ਰਿਹਾ ਹੈਗਾ ਉਹਨੂੰ ਐਡਰੈਸ ਕੀਤਾ ਜਾ ਰਿਹਾ। ਦੇਰ ਇਜ਼ ਅ ਲੋਟ ਆਫ ਫੰਡਿੰਗ ਦੈਟ ਹੈਜ਼ ਹੈਪਨਡ ਲੇਟਲੀ। ਐਕਚੁਅਲੀ ਅੱਜ ਮੈਂ ਸਵੇਰੇ ਇੱਕ ਆਰਟੀਕਲ ਪੜ੍ਹ ਰਹੀ ਸੀ ਵਿਚ ਸੇਜ਼ ਫੋਰਚੂਨੇਟਲੀ ਕਿ 2015 ਦੇ ਤੇ 2016 ਦੇ ਜੇ ਸਟੈਟਸ ਕਵਰ ਕੀਤੇ ਜਾਣ ਤੇ ਵਾਇਲੈਂਸ ਸਰੀ ਦੇ ਵਿੱਚ ਘਟੀ ਹੈਗੀ। ਸੋ ਇਟ ਇਜ਼ ਅ ਗੁੱਡ ਥਿੰਗ, ਵਿਚ ਮੀਨਸ municipal government, federal government, provincial government, they're doing something that's right. So we need to continue on the same track. Yeah, that is what the focus should be. ਪੁਨੀਤ ਜੀ, ਇਲੈਕਸ਼ਨਸ ਜਦੋਂ ਹੁੰਦੀਆਂ ਨੇ ਤਾਂ ਉਸ ਸਮੇਂ ਬਹੁਤ ਸਾਰੇ ਵਾਅਦੇ ਕੀਤੇ ਜਾਂਦੇ ਹੈਗੇ ਨੇ, ਐਂਡ ਇਨ ਜਨਰਲ ਲੋਕਾਂ ਦਾ ਵਿਸ਼ਵਾਸ ਸਿਆਸਤਦਾਨਾਂ ਤੋਂ ਉੱਠਦਾ ਜਾ ਰਿਹਾ ਜੀ। ਹਾਊ ਵਿਲ ਯੂ ਮੇਕ ਸ਼ੋਰ ਕਿ ਜਿਹੜੇ ਵੀ ਤੁਸੀਂ ਗੱਲਾਂ ਬਾਤਾਂ ਕਰ ਰਹੇ ਹੋ, ਯੂ ਸਟੈਂਡ ਬਾਈ ਇਟ, ਬਿਕਾਜ਼ ਅਲਟੀਮੇਟਲੀ ਉਹੀ ਹੁੰਦਾ ਕਿ ਜਦੋਂ ਇਲੈਕਸ਼ਨਸ ਹੁੰਦੀਆਂ ਨੇ ਤੇ ਐਜ਼ ਕਮਿਊਨਿਟੀ ਮੈਂਬਰਸ ਵੀ ਕਲੇਮ ਐਂਡ ਵੀ ਗੋ ਇਨ ਟੂ ਦ ਕਮਿਊਨਿਟੀਜ਼ ਵੀ ਬਿਲੋਂਗ ਟੂ, ਐਂਡ ਵੀ ਆਰ ਵੈਰੀ ਪ੍ਰਾਊਡ ਆਲਸੋ ਆਫ ਦੈਟ। ਬਟ ਲੇਟਰ ਔਨ ਜੋ ਦੇਖਣ ਨੂੰ ਹੁੰਦਾ ਕਿ ਜੀ ਕੋਈ ਵਾਹ ਨਹੀਂ ਫੜਦਾ, ਲੋਕਾਂ ਦਾ ਆਮ ਹੀ ਕੰਪਲੇਨ ਹੁੰਦੀ ਜੀ। ਸੋ ਹਾਊ ਡੂ ਯੂ ਵਿਲ ਮੇਕ ਸ਼ੋਰ ਕਿ ਜੀ ਤੁਸੀਂ ਐਜ਼ ਪੁਨੀਤ ਸੰਧਰ ਜੋ ਹੁਣ ਲੋਕਾਂ ਤੱਕ ਪਹੁੰਚ ਕਰ ਰਹੇ ਹੋ, ਉਹਨਾਂ ਤੋਂ ਵੋਟ ਆਸ ਕਰ ਰਹੇ ਹੋ, ਐਂਡ ਯੂ ਵਿਲ ਸਟੈਂਡ ਬਾਈ ਇਟ?
ਬਹੁਤ ਵਧੀਆ ਕੁਐਸਚਨ ਹਰਪ੍ਰੀਤ ਜੀ। ਦੋ ਇੱਕ ਚੀਜ਼ਾਂ ਜਿਹੜੀਆਂ ਮੈਂ ਦੱਸਣਾ ਚਾਹੁੰਦੀ ਆਪਣੇ ਬਾਰੇ, ਇੱਕ ਤੇ ਆਫ ਕੋਰਸ ਆਈ ਥਿੰਕ ਅ ਲੋਟ ਆਫ ਪੀਪਲ ਨੋ ਵੀ ਮੈਂ ਆਈ ਐਮ ਨਾਟ ਅ ਪੋਲੀਟੀਸ਼ੀਅਨ ਬੈਕਗ੍ਰਾਉਂਡ ਤੋਂ, ਆਈ ਐਮ ਸਮਵਨ ਹੂ ਵਾਸ ਪ੍ਰੋਫੈਸ਼ਨਲ ਹੋ, ਹੈ ਨਾ। ਐਂਡ ਨੰਬਰ 2 ਜਿਹੜੀ ਮੇਰੀ ਲਾਅ ਫਰਮ ਹੈਗੀ, ਮੇਰੀ ਪ੍ਰੈਕਟਿਸ ਹੈ, ਵਾਹਿਗੁਰੂ ਦੀ ਮਿਹਰ ਦੇ ਨਾਲ ਹੁਣ ਇੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਇਟ ਹੈਜ਼ ਗੋਟ ਟੂ ਅ ਪੁਆਇੰਟ ਵੇਅਰ ਬੜੀ ਵਧੀਆ ਚੱਲ ਰਹੀ ਹੈ। ਇਟਸ ਅ ਗੁੱਡ ਥਰਾਈਵਿੰਗ ਪ੍ਰੈਕਟਿਸ। ਅਸੀਂ 15-16 ਜਣਿਆਂ ਨੂੰ ਇੰਪਲੋਏ ਕੀਤਾ ਹੈ ਜਿਨ੍ਹਾਂ ਦੀ ਰੋਜ਼ੀ ਸਾਡੀ ਪ੍ਰੈਕਟਿਸ ਤੇ ਚੱਲਦੀ ਹੈ, ਐਂਡ ਮੇਰੀ ਆਪਣੀ ਸਕਸੈਸਫੁਲ ਪ੍ਰੈਕਟਿਸ ਚੱਲ ਰਹੀ ਹੈ। ਸੋ I did not have a reason to leave that and come into this because ਮੈਂ ਜੇ ਸਟੈਪ ਇਨਟੂ ਪੋਲਿਟਿਕਸ ਕੀਤਾ ਇਸ ਕਰਕੇ ਨਹੀਂ ਕਿ ਮੇਰੇ ਕੋਲ ਹੋਰ ਕੋਈ ਜੌਬ ਨਹੀਂ ਹੈ ਤੇ ਹੁਣ ਚਲੋ ਹੋਰ ਕੁਝ ਨਹੀਂ ਤੇ ਐਮਐਲਏ ਲਈ ਖੜੇ ਹੋ ਜਾਂਦੇ ਆ, ਹੋਰ ਨਹੀਂ ਤੇ ਤਨਖਾਹ ਹੀ ਮਿਲੇਗੀ। I have done this because I really believe ਕਿ people like you and me, ਸਾਡੇ ਪ੍ਰੋਫੈਸ਼ਨਲ ਐਜੂਕੇਟਿਡ ਲੋਕ, ਯੰਗ ਲੋਕ ਜਿਨ੍ਹਾਂ ਦੇ ਕੋਲ ਪਰਸਪੈਕਟਿਵ ਹੈਗਾ ਐਜ਼ ਐਨ ਇਮੀਗ੍ਰੈਂਟ, ਤੁਸੀਂ ਚੈਲੰਜਸ ਚੋਂ ਨਿਕਲੇ ਹੋ, ਤੁਹਾਡੇ 'ਚ ਉਹ ਪਰਸਪੈਕਟਿਵ ਹੈਗਾ। ਆਮ ਅ ਬਿਜ਼ਨਸ ਪਰਸਨ, ਸੋ ਮੇਰੇ 'ਚ ਉਹ ਪਰਸਪੈਕਟਿਵ ਹੈਗਾ ਕਿ ਬਿਜ਼ਨਸਿਸ ਕਿਵੇਂ ਚਲਾਉਣੇ ਆ। ਐਟ ਦ ਸੇਮ ਟਾਈਮ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਮੇਰੇ ਬਿਜ਼ਨਸ, ਜਿਨ੍ਹਾਂ ਨੂੰ ਮੈਂ ਇੰਪਲੋਏ ਕਰਦੀ ਹਾਂ, ਉਹਨਾਂ ਦੇ ਕੀ ਚੈਲੰਜਸ ਨੇ, ਉਹਨਾਂ ਦਾ ਕਰ ਕਿਵੇਂ ਚੱਲਣਾ ਹੈਗਾ। ਆਈ ਐਮ ਅ ਮਦਰ ਐਜ਼ ਵੈਲ, ਆਈ ਐਮ ਅ ਵਾਈਫ, ਮੈਂ ਬੇਟੀ ਹੈਗੀ ਹਾਂ। ਮੈਂ ਆਪਣੇ ਨੈਕਸਟ ਜਨਰੇਸ਼ਨ ਜਿਹੜੀ ਮੇਰੇ ਤੇ ਡਿਪੈਂਡ ਕਰਦੀ ਹੈ, ਪ੍ਰੀਵੀਅਸ ਜਨਰੇਸ਼ਨ ਸਪੈਸ਼ਲੀ ਇਮੀਗ੍ਰੈਂਟਸ ਦੀ, ਬਿਕਾਜ਼ ਦੇ ਆਰ ਨਾਟ ਬੋਰਨ ਐਂਡ ਰੇਜ਼ਡ, ਦੇਅਰ ਪੇਰੈਂਟਸ ਕਮ ਹੀਅਰ ਐਂਡ ਉਹ ਸਾਡੇ ਤੇ ਡਿਪੈਂਡ ਕਰਦੇ ਨੇ, ਰਾਈਟ। So ਉਹ ਸਾਰਾ perspective I have that, and I thought ਜਦੋਂ ਮੈਨੂੰ ਇਹ opportunity ਮਿਲੀ, ਜਦੋਂ ਪ੍ਰੀਮੀਅਰ ਨੇ ਕਿਹਾ ਕਿ ਪੁਨੀਤ we need people like you, young women to be more involved, ਨਾਲੇ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ 'ਚ ਇੰਨੀਆਂ ਲੇਡੀਜ਼ ਵੀ ਇਨਵੋਲਵਡ ਨਹੀਂ ਹੈਗੀਆਂ। ਸੋ ਦੈਨ ਆਈ ਥੋਟ ਵੀ ਮੇਰੇ ਕੋ ਇਹ opportunity ਵਧੀਆ ਹੈਗੀ। ਜੇ ਮੈਂ ਇਹ ਸੋਚਾਂ ਵੀ ਮੇਰੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਹੈ, ਕਮਾਈ ਬੜੀ ਵਧੀਆ ਹੋ ਰਹੀ, ਮੈਨੂੰ ਕੀ ਲੋੜ ਹੈ ਛੱਡ ਕੇ ਹੁਣ ਇੱਧਰ ਆਉਣ ਦੀ। ਬਟ ਐਟ ਦ ਸੇਮ ਟਾਈਮ ਮੇਰੀਆਂ ਆਈ ਰੀਅਲਾਈਜ਼ਡ ਕਿ ਜੇ ਮੈਨੂੰ ਇਹ opportunity ਮਿਲ ਰਹੀ ਹੈ ਰਾਈਟ ਆਪਣੀ ਕਮਿਊਨਿਟੀ ਨੂੰ ਰੈਪਰੈਜ਼ੈਂਟ ਕਰਨ ਦੀ, ਆਪਣੀ ਕਮਿਊਨਿਟੀ ਦੇ ਵੂਮਨ ਨੂੰ ਰੈਪਰੈਜ਼ੈਂਟ ਕਰਨ ਦੀ, ਐਂਡ ਮੈਂ ਆਈ ਐਮ ਅਸੀਂ ਫੋਰਚੂਨੇਟ ਹੈਗੀਆਂ ਕਿ ਮੇਰੇ ਕੋਲ ਇਹ ਪਰਸਪੈਕਟਿਵ ਹੈ ਇੱਧਰਲੀ ਸਾਈਡ ਦਾ ਵੀ ਪਲੱਸ ਦੂਜੀ ਸਾਈਡ ਦਾ ਵੀ, ਜਿਹੜੇ ਕੈਨੇਡਾ ਦੇ ਬੌਰਨ ਰੇਜ਼ ਨੇ। ਸੋ ਉਹ ਪਰਸਪੈਕਟਿਵ ਸਾਰਾ, ਉਹ ਐਕਸਪੀਰੀਅੰਸਿਸ ਜੇ ਮੈਂ ਲਿਆ ਕੇ ਕੁਝ ਬੈਟਰ ਕਰ ਸਕਦੀ ਹਾਂ, then why not? That is the reason why I decided. So it was more of a social responsibility. You thought कि I should jump into it because of course you're not jumping here just for the sake of कि भाई as a MLA ਤੁਸੀਂ community ਨੂੰ represent ਕਰੋਗੇ, but being that professional ਜਿਹੜੇ issues ਨੇ ਉਹਨੂੰ ਅੱਗੇ ਲਿਆਉਣ ਦੇ ਵਿੱਚ ਤੁਸੀਂ ਆਪਣਾ ਯੋਗਦਾਨ। Exactly. So I'm not here ਵੀ ਮੈਨੂੰ ਮੈਂ ਝੂਠੀਆਂ promises ਕਰਾਂ ਵੀ ਮੈਨੂੰ ਵੋਟ ਦਿਓ ਤਾਂ ਕਿ ਮੈਂ MLA. My goal is not to become an MLA because I need to have that job. My goal is to step into this ਤਾਂ ਕਿ ਜੋ ਮੈਂ ਸੋਚਦੀ ਹਾਂ, what I believe in, ਮੈਂ ਉਹਨੂੰ practice 'ਚ ਲਿਆ ਸਕਾਂ। Great. It was a pleasure talking to you. Of course, elections ਦੇ ਜਿਹੜੇ 2-3 ਮਹੀਨੇ ਹੈਗੇ ਨੇ, ਦੁਬਾਰਾ ਅਸੀਂ ਤੁਹਾਨੂੰ ਲਿਆ ਕੇ ਉਸ ਟਾਈਮ ਤੱਕ ਹੋਰ ਇਸ਼ੂਜ਼ ਜਿਹੜੇ ਨੇ ਸਾਹਮਣੇ ਆਉਣਗੇ, ਜਿਨ੍ਹਾਂ ਦੇ ਬਾਰੇ ਤੁਹਾਡੇ ਵਿਚਾਰ ਅਸੀਂ ਆਪਣੇ ਦਰਸ਼ਕਾਂ ਤੱਕ ਲੈ ਕੇ ਆਵਾਂਗੇ। ਅੱਜ ਦਾ ਇੱਕ ਪ੍ਰੀਲਿਮਿਨਰੀ ਤੁਹਾਡੇ ਨਾਲ ਡਿਸਕਸ਼ਨ ਸੀ, ਤੁਹਾਨੂੰ ਇੰਟਰੋਡਿਊਸ ਕਰਨ ਦੀ ਪਬਲਿਕ ਨੂੰ। ਥੈਂਕ ਯੂ ਵੈਰੀ ਮਚ ਐਂਡ ਬੈਸਟ ਵਿਸ਼ੇਸ। Thank you for having me here, Ji, and giving me this opportunity to talk about me. ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।